ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਆਪਣੇ ਮੁਖੋਂ ਬਾਣੀ ਉਚਾਰਦੇ ਨੇ ਤੇ ਮਹਾਰਾਜ ਬਿਆਨ ਕਰਦੇ ਹੈ, ਧਰਮ ਚਲਾਵਨ ਸੰਤ ਉਬਾਰਨ ਦੁਸ਼ਟ ਸਭਨ ਕੋ ਮੂਲ ਉਪਾਰਨ। ਸਤਿਗੁਰੂ ਜੀ ਕਹਿੰਦੇ ਕਿ ਮੈਂ ਇਸ ਸੰਸਾਰ ਦੇ ਵਿੱਚ ਆਇਆ ਧਰਮ ਨੂੰ ਚਲਾਉਣ ਵਾਸਤੇ। ਜਿਹੜਾ ਧਰਮ ਰੁਕਿਆ ਪਿਆ ਸੀ, ਜਿਹੜਾ ਧਰਮ ਲੋਕਾਂ ਦੇ ਘਰਾਂ ਦੇ ਵਿੱਚੋਂ ਨਿਕਲ ਕੇ ਮੰਦਿਰਾਂ ਦੇ ਵਿੱਚ ਚਲਾ ਗਿਆ ਸੀ, ਗੁਰਦੁਆਰਿਆਂ ਦੇ ਵਿੱਚ ਚਲਾ ਗਿਆ ਸੀ, ਜਿਹੜਾ ਧਰਮ ਉਹਨਾਂ ਗੁਰਦੁਆਰਿਆਂ ਦੇ ਵਿੱਚੋਂ ਵੀ ਉੱਡ ਗਿਆ, ਜਿਹਨੂੰ ਗੁਰੂ ਨਾਨਕ ਦੇਵ ਪਾਤਸ਼ਾਹ ਕਹਿੰਦੇ ਧਰਮ ਪੰਖ ਕਰ ਉੱਡ ਰਿਹਾ। ਉਹ ਧਰਮ ਜਿਹੜਾ ਪੰਖ ਲਗਾ ਕੇ ਉੱਡ ਗਿਆ ਸੀ, ਜਿਹੜਾ ਧਰਮ ਕਿਤੇ ਰਹਿ ਹੀ ਨਹੀਂ ਸੀ ਗਿਆ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਕਹਿੰਦੇ ਮੈਂ ਉਸ ਧਰਮ ਨੂੰ ਚਲਾਉਣ ਵਾਸਤੇ ਆਇਆ। ਮੈਂ ਉਸ ਧਰਮ ਨੂੰ, ਜਿਹੜਾ ਧਰਮ ਰੁਕ ਗਿਆ ਸੀ, ਜਿੱਥਾ ਕਿਤੇ ਲੋਕਾਂ ਦੇ ਅੰਦਰ ਦੇ ਨਾਂ ਲੋਕਾਂ ਦੇ ਬਾਹਰ ਧਰਮ ਰਹਿ ਗਿਆ, ਧਰਮ ਦੀ ਪਰਿਭਾਸ਼ਾ ਹੀ ਲੋਕਾਂ ਨੇ ਆਪਣੇ ਮਨ ਮੁਤਾਬਕ ਬਣਾ ਲਈ। ਮੈਂ ਉਸੇ ਧਰਮ ਨੂੰ ਸੰਸਾਰ ਦੇ ਵਿੱਚ ਚਲਾਉਣ ਵਾਸਤੇ ਆਇਆ। ਜਿਹੜਾ ਪਾਣੀ ਸੰਸਾਰ ਦੇ ਵਿੱਚ ਖੜ ਜਾਂਦਾ ਹੈ, ਉਸ ਪਾਣੀ ਦੇ ਵਿੱਚੋਂ ਬਦਬੂ ਆਉਣ ਲੱਗ ਜਾਂਦੀ ਹੈ। ਜਿਹੜਾ ਧਰਮ ਰੁਕ ਜਾਵੇ, ਉਸ ਧਰਮ ਦੇ ਵਿੱਚੋਂ ਵੀ ਬਦਬੂ ਆਉਣ ਲੱਗ ਜਾਂਦੀ ਹੈ। ਸਤਿਗੁਰੂ ਜੀ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਕਹਿੰਦੇ ਮੈਂ ਧਰਮ ਨੂੰ ਚਲਾਉਣ ਵਾਸਤੇ ਆਇਆ। ਧਰਮ ਦੀ ਤਿੰਨ ਪਰਿਭਾਸ਼ਾ ਵਿਦਵਾਨ ਲਿਖਦੇ ਨੇ ਕਿ ਧਰਮ ਤਿੰਨ ਪੈਰਾਂ ਤੇ ਖੜਾ ਹੈ। ਸਭ ਤੋਂ ਪਹਿਲਾ ਪੈਰ ਧਰਮ ਦਾ ਉਹ ਇਹ ਹੈ ਕਿ ਆਪਣੇ ਧਾਰਮਿਕ ਆਗੂ ਦੇ ਦਿੱਤੇ ਹੋਏ ਚਿੰਨ੍ਹਾਂ ਨੂੰ, ਉਸ ਦੀ ਦਿੱਤੀ ਮਰਿਆਦਾ ਨੂੰ ਆਪਣੇ ਮਨ ਦੇ ਵਿੱਚ ਧਾਰਨ ਕਰ ਲੈਣਾ, ਇਹ ਧਰਮ ਦਾ ਸਭ ਤੋਂ ਪਹਿਲਾ ਪੈਰ ਹੈ। ਸਤਿਗੁਰੂ ਜੀ ਨੇ ਸਾਨੂੰ 5 ਕਕਾਰ ਦਿੱਤੇ ਨੇ। ਸਤਿਗੁਰੂ ਜੀ ਨੇ ਸਾਨੂੰ ਦਸਤਾਰਾ ਦਿੱਤਾ ਹੈ। ਸਤਿਗੁਰੂ ਜੀ ਨੇ ਸਾਨੂੰ ਦੱਸਿਆ ਕਿ ਆਪਣੇ ਕੇਸਾਂ ਦਾ ਕਤਲ ਨਹੀਂ ਕਰਨਾ। ਸਤਿਗੁਰੂ ਜੀ ਨੇ ਸਾਨੂੰ ਦੱਸਿਆ ਕਿ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਣਾ, ਇਹ ਸਾਡੀ ਮਰਿਆਦਾ ਦੇ ਵਿੱਚ ਆਉਂਦਾ ਹੈ। ਇਹ ਧਰਮ ਦਾ ਸਭ ਤੋਂ ਪਹਿਲਾ ਪੈਰ ਹੈ। ਜੇ ਧਰਮ ਦਾ ਪਹਿਲਾ ਪੈਰ ਨਹੀਂ ਆਵੇਗਾ ਤੇ ਧਰਮ ਦੇ ਲੱਛਣ ਨਹੀਂ ਹੋਣਗੇ। ਧਰਮ ਤੇ ਆਵੇਗਾ, ਪਰ ਜੇ ਬਾਹਰੋਂ ਨਾ ਪਤਾ ਲੱਗਿਆ ਤੇ ਅੰਦਰੋਂ ਧਰਮ ਕਿੱਦਾਂ ਪ੍ਰਗਟ ਹੋਵੇਗਾ? ਅੰਦਰੋਂ ਧਰਮ ਨੇ ਤਾਂ ਪ੍ਰਗਟ ਹੋਣਾ ਜੇ ਬਾਹਰਲੇ ਚਿੰਨ੍ਹ ਆ ਜਾਣਗੇ। ਦੂਸਰੀ ਗੱਲ ਵਿਦਵਾਨ ਲਿਖਦੇ ਆ ਕਿ ਧਰਮ ਦਾ ਦੂਜਾ ਪੈਰ ਹੈ ਉਸ ਅਕਾਲ ਪੁਰਖ ਦੀ ਦਿੱਤੀ ਹੋਈ ਵਡਿਆਈ ਨੂੰ ਕਰਨਾ। ਇਹ ਸਾਡੇ ਵਾਸਤੇ ਧਰਮ ਦਾ ਦੂਜਾ ਪੈਰ ਹੈ। ਅੰਮ੍ਰਿਤ ਨੂੰ ਛਕਣਾ, ਖੰਡੀ ਦੀ ਪੌਲ ਨੂੰ ਧਾਰਨ ਕਰਕੇ ਨਾਮ ਅਭਿਆਸੀ ਹੋਣਾ, ਇਹ ਧਰਮ ਦਾ ਦੂਜਾ ਪੈਰ ਹੈ। ਸਭ ਤੋਂ ਪਹਿਲੀ ਜੀਵਨ ਦੇ ਵਿੱਚ ਮਰਿਆਦਾ, ਉਸ ਤੋਂ ਬਾਅਦ ਧਰਮ ਦੇ ਵਿੱਚ ਬੈਠ ਕੇ ਨਾਮ ਅਭਿਆਸ ਕਰਨਾ, ਇਹ ਧਰਮ ਦਾ ਦੂਜਾ ਪੈਰ ਹੈ। ਪਰ ਵਿਦਵਾਨ ਲਿਖਦੇ ਕਹਿੰਦੇ ਜੇ ਤੀਜਾ ਨਾ ਆਇਆ ਤੇ ਪਹਿਲੇ ਦੋਹਾਂ ਦੀ ਕੋਈ ਵੀ ਜ਼ਰੂਰਤ ਨਹੀਂ ਪਏਗੀ। ਜੇ ਧਰਮ ਦਾ ਤੀਜਾ ਪੈਰ ਨਾ ਆਇਆ ਤੇ ਬਾਕੀ ਦੋਵਾਂ ਦਾ ਕੋਈ ਲਾਭ ਨਹੀਂ ਹੋਣਾ। ਧਰਮ ਦਾ ਤੀਜਾ ਪੈਰ ਹੈ ਕਿ ਆਪਣੇ ਕੰਮ ਦੇ ਵਿੱਚ, ਆਪਣੇ ਕਾਰਜਾਂ ਦੇ ਵਿੱਚ ਸੱਚ ਦੀ ਵਰਤੋਂ ਕਰਨਾ। ਜੇ ਆਪਣੀ ਸੰਸਾਰ ਦੇ ਵਿੱਚ ਵਿਚਰਦਿਆਂ ਹੋਇਆਂ ਅਸੀਂ ਧਰਮ ਨੂੰ ਸੱਚ ਕਰਕੇ ਆਪਣੇ ਕਰਮ ਦੇ ਵਿੱਚ ਧਾਰਨ ਨਹੀਂ ਕੀਤਾ, ਉਦੋਂ ਤੱਕ ਨਾ ਮਰਿਆਦਾ ਤੇ ਨਾ ਨਾਮ ਕਿਸੇ ਲਿਖੇ ਨਹੀਂ ਜੇ ਪੈਣਾ। ਗੁਰੂ ਨਾਨਕ ਦੇਵ ਪਾਤਸ਼ਾਹ ਜੀ ਕਹਿੰਦੇ ਸਲਾਮ ਜਵਾਬ ਦੋਵੇਂ ਕਰੇ, ਮੁੰਡੋ ਕੁੱਤਾ ਜਾਏ, ਨਾਨਕ ਦੋਵੇਂ ਕੂੜੀਆਂ ਥਾਏ ਨਾ ਕਾਈ ਪਾਏ। ਮਹਾਰਾਜ ਕਹਿੰਦੇ ਅਸੀਂ ਗੁਰਦੁਆਰਾ ਸਾਹਿਬ ਆ ਰਹੇ ਹਾਂ, ਅਸੀਂ ਗੁਰੂ ਸਾਹਿਬ ਨੂੰ ਮੱਥਾ ਵੀ ਟੇਕ ਰਹੇ ਹਾਂ, ਪਰ ਜਦੋਂ ਗੁਰੂ ਕਹਿੰਦਾ ਆ ਪੁੱਤਰਾ ਮੈਂ ਤੈਨੂੰ ਜੀਵਨ ਜਿਉਣ ਦੀ ਜਾਚ ਸਿਖਾਵਾਂ, ਤੇ ਅਸੀਂ ਕਹਿੰਦੇ ਨਹੀਂ ਨਹੀਂ ਗੁਰੂ ਸਾਹਿਬ ਜੀ, ਆਈ ਨੋ what is better for me, I know what is good for me, but I don't want to. I just want to come here in the Gurdwara Sahib, pay homage to you and go back home and relax. That's what my dharam definition is. ਪਰ ਜਦੋਂ ਗੁਰੂ ਸਾਹਿਬ ਜੀ ਕਹਿੰਦੇ ਪੁੱਤਰਾ ਜੇ ਤੂੰ ਜੀਵਨ ਦੇ ਵਿੱਚ ਧਰਮ ਨੂੰ ਕਮਾਇਆ ਨਾ ਤੇ ਜੀਵਨ ਦੇ ਵਿੱਚ ਤੂੰ ਧਰਮ ਨੂੰ ਅਪਣਾਇਆ ਹੀ ਨਹੀਂ ਹੈ। ਜੇ ਇੱਕ ਮਾਂ ਘਰੋਂ ਬਾਹਰ ਜਾ ਰਹੀ ਹੈ ਤੇ ਆਪਣੇ ਪੁੱਤਰ ਨੂੰ ਕਹਿ ਕੇ ਜਾਂਦੀ ਹੈ ਪਿਆਰਿਆ ਜਦੋਂ ਤੱਕ ਮੈਂ ਘਰ ਆਵਾਂ ਇੱਕ ਕੰਮ ਕਰੀ, ਗੱਡੀ ਤੇ ਕੱਪੜਾ ਮਾਰ ਦੇ।
ਉਹ ਬੱਚਾ ਕਹਿੰਦਾ ਹੈ ਠੀਕ ਹੈ। ਜਦੋਂ ਮਾਂ ਘੰਟੇ ਨੂੰ ਵਾਪਸ ਆਉਂਦੀ ਹੈ ਤੇ ਮਾਂ ਪੁੱਛਦੀ ਹੈ ਕੀ ਗੱਲ ਤੂੰ ਗੱਡੀ ਤੇ ਕੱਪੜਾ ਕਿਉਂ ਨਾ ਮਾਰਿਆ, ਤੈਨੂੰ ਸੁਣਿਆ ਨਹੀਂ? ਪਰ ਗੱਲ ਤੇ ਇਹ ਹੈ ਕਿ ਉਹਨੂੰ ਸੁਣਿਆ ਸੀ, ਉਹਨੇ ਮੰਨਿਆ ਨਹੀਂ। ਸੋ ਇਹਦਾ ਅਰਥ ਇਹ ਨਿਕਲਿਆ ਕਿ ਜਦੋਂ ਤੱਕ ਮੰਨਿਆ ਨਹੀਂ ਉਦੋਂ ਤੱਕ ਸੁਣਿਆ ਹੀ ਨਹੀਂ।